बिस्मिल्लाहिर्रहमानिर्रहीम। अस्सलाम वालेकुम मेरे तुसी अपना सरदियां चैनल ते मैं तुहाडा मेज़बान निशान रामबत रोजाना दी नवी तो नवी ते अच्छी तो अच्छी वीडियो लैके हाजर होवे ते उम्मीद करना इंशाल्लाह भरावां नूं वीडियो पसंद आउंदी है। वीडियो नूं लाइक भी कर दिओ, वीडियो शेयर भी कर दिओ। सब तो पहला अपने चैनल नूं करना है सबसक्राइब ते बैल आइकन दा बटन जिहड़ा जरूर दबा लेना ताकि साडी आउण वाली नवी तो नवी वीडियो जिहड़ी है भरावां तक आसानी पहुंच सके। वीडियो जिहड़ी बनाउण लगे वीडियो इस तरह मोहम्मद बशीर दी वीडियो लगी है बटन पर सिलसिलावार वीडियो जिहड़ी है ये बुद्ध वाले दिन तुसीं वेखदे पे। बाकी वीडियो दा ड्रेस अंजे के जिला जिहड़ा है ये गुजरात है, तहसील भी गुजरात है, पिंड जिहड़ा जी इहनां दा धूलपुर ते लोकेशन अगे भी वीडियो जो दसी दी है। किसे भी भरावां नूं वे गुजरात तों जिहड़ा रोड निकलदा ना पराणा डिंगर रोड उस रोड दे उत्ते आउणा ते पहला जिहड़ा स्टाप है ना इन्हां दे पिंड दा हुंदा इह इहनां दी लोकेशन। बाकी नंबर स्क्रीन ते लग जाणा किसे भी भरा दूरों आउणा होवे लोकेशन जिहड़ी है ना ਉਹ ਭਾਈ ਬਸ਼ੀਰ ਕੋਲ ਵਟਸਐਪ ਤੇ ਮੰਗਾ ਲੈਣੀ ਹੈ। 12 ਜੇ ਬੁੱਧ ਹੈ ਤਾਰੀਖ ਵੀ ਪੜਦੀ ਹੈ 14 ਰਮਜ਼ਾਨ ਦੇ 2023। ਬਾਕੀ ਜਿਹੜੀ ਗੱਲਬਾਤ ਹੈ ਡੰਗਰਾਂ ਦੇ ਉਹ ਸਾਰੀ ਅਸੀਂ ਬਸ਼ੀਰ ਨਾਲ ਕਰ ਲਾਂਗੇ, ਪੁੱਛ ਲਾਂਗੇ ਕਿ ਕਿੰਨੇ ਨੇ ਡੰਗਰ ਜਿਹੜੇ ਅੱਜ ਉਹਨਾਂ ਨੇ ਵੀਡੀਓ ਦੇ ਵਿੱਚ ਲਾਣੇ ਨੇ ਡੰਗਰ ਵੇਖ ਰਹੇ ਨੇ। ਅਗਲੀ ਗੱਲਬਾਤ ਜਿਹੜੀ ਇਹਨਾਂ ਜਿਹੜੇ ਜਿਹੜੇ ਭਰਾ ਨੂੰ ਪਸੰਦ ਆਵੇ ਨੰਬਰ ਸਕਰੀਨ ਤੇ ਲਾ ਜਾਣਾ, ਰਾਬਤਾ ਕਰਕੇ ਆਪਣਾ ਸੌਦਾ ਜਿਹੜਾ ਜੀ ਫੈਨਾ ਕਰ ਲੈਣਾ ਤੇ ਪਹਿਲਾਂ ਤਕੀਰ ਵੀਡੀਓ ਕਰਨੇ ਆ ਜੀ ਜ਼ਰੂਰ। ਅਸਲਾਮ ਅਲੈਕੁਮ ਜੀ। ਵਾਲੇਕੁਮ ਸਲਾਮ ਭਾਈ ਜਾਨ, ਕੀ ਹਾਲ ਹੈ? ਅੱਲਾਹ ਪਾਕ ਦਾ ਸ਼ੁਕਰ ਹੈ ਬਸ਼ੀਰ, ਤੁਸੀਂ ਸੁਣਾਓ? ਸ਼ੁਕਰ ਹੈ ਅੱਲਾਹ ਦਾ, ਬੜਾ ਹੀ ਰੱਬ ਦਾ ਕਰਮ। ਸਿਹਤ ਵੀ ਆ ਠੀਕ ਹੈ, ਰੱਬ ਦਾ ਸ਼ੁਕਰ ਹੈ ਠੀਕ ਠਾਕ। ਲੋ ਜੀ ਕਿੰਨੇ ਨੇ ਡੰਗਰ ਜਿਹੜੇ ਆ ਲਾਣੇ ਨੇ? ਪਛਾਣਾ 6 ਮੱਝਾਂ ਨੇ ਤੇ 4 ਗਾਵਾਂ ਨੇ, ਇਹ ਟੋਟਲ 10 ਨੇ ਨਾ? ਠੀਕ ਹੋ ਗਿਆ ਜੀ। ਇਹਨਾਂ ਦੇ ਕਿੰਨੀਆਂ ਫਰਮੈਸ਼ੀ ਨੇ ਜਿਹੜਾ? ਪਛਾਣ ਇਹਨਾਂ ਦੇ 3 ਫਰਮੈਸ਼ੀ ਨੇ ਜੀ, 2 ਸਜਰੀਆਂ, ਠੀਕ ਹੋ ਗਿਆ। ਇਹ 3 ਸੂਈਆਂ ਨੇ, ਠੀਕ ਹੋ ਗਿਆ। ਲੋ ਜੀ ਬਸ਼ੀਰ ਜਿਹੜੀਆਂ ਫਰਮੈਸ਼ੀ ਨੇ ਉਹਨਾਂ ਦੇ ਗੱਭੜਾਵੀਆਂ ਨੇ? ਪਛਾਣਾ ਇੱਕ 3 ਮਹੀਨਿਆਂ ਦੀ ਹੈ, ਇੱਕ 4 ਮਹੀਨਿਆਂ ਦੀ, ਇੱਕ 6 ਮਹੀਨਿਆਂ ਦੀ। ਵੈਰੀ ਗੁੱਡ ਜੀ। ਲੋ ਜੀ ਇਹ ਭਰਾਵਾਂ ਦੀ ਫਰਮੈਸ਼ ਹੁੰਦੀ ਤੇ ਅੱਜ ਇਸੇ ਵੀਡੀਓ ਦੇ ਵਿੱਚ ਜਿਹੜਾ ਹੈ ਨਾ ਇਹ ਫਰਮੈਸੀ ਝੋਟੀਆਂ ਵੀ ਲੱਭੜੀਆਂ ਔਰ ਸੂਈਆਂ ਵੀ ਤੇ ਵੜੀਆਂ ਵੀ ਜਿਹੜੀਆਂ ਨੇ ਇਹ 4 ਸੂਈਆਂ ਨਾ ਜੀ, 4 ਵੜੀਆਂ ਸੂਈਆਂ ਨੇ। ਠੀਕ ਹੋ ਗਿਆ ਜੀ। ਲੋ ਜੀ ਬਸ਼ੀਰ ਸਾਹਿਬ ਇੱਕ ਵਾਰੀ ਸਲਾਮ ਦਾ ਕਰੋ ਜੀ ਆਪਣੇ ਚਾਹਣ ਵਾਲਿਆਂ ਨੂੰ ਤੇ ਫਿਰ ਵੀਡੀਓ ਕਰੀਏ ਜੀ ਸ਼ੁਰੂ। ਭਾਈ ਜਾਨ ਜਿਹੜੇ ਭਰਾ ਸਾਡੀ ਵੀਡੀਓ ਵੇਖਦੇ ਨੇ, ਜਿਹੜੇ ਸਾਡੇ ਸਬਸਕ੍ਰਾਈਬਰ ਨੇ, ਜਿਹੜੇ ਭਰਾ ਸਾਡੇ ਨਾਲ ਕਮਨ ਕਰਦੇ ਨੇ ਜੀ, ਠੀਕ ਹੈ ਨਾ, ਉਹਨਾਂ ਨੂੰ ਸਾਡੀ ਤਰਫ ਚੋਕਾ ਚੋਕਾ ਸਲਾਮ। ਜਿੱਥੇ ਵੀ ਬੈਠੇ ਨੇ ਬੈਕ ਵੀਡੀਓ ਵੇਖਦੇ ਨੇ ਸਾਡੀ ਤਰਫ ਉਹਨਾਂ ਨੂੰ ਚੋਕਾ ਚੋਕਾ। ਵੈਰੀ ਗੁੱਡ ਜੀ। ਲੋ ਜੀ ਵੀਡੀਓ ਸ਼ੁਰੂ ਕਰਾਂ ਤਾਂ ਪਹਿਲਾਂ ਜਿਹੜਾ ਨਾ ਬਸ਼ੀਰ ਦੀ ਤਰਫੋਂ ਔਰ ਮੇਰੀ ਤਰਫੋਂ ਜਿਹੜਾ ਨਾ ਇਹ ਸਾਰੇ ਭਰਾਵਾਂ ਨੂੰ ਸਲਾਮ ਹੈ। ਇਹ ਨੰਬਰ ਪਹਿਲਾ ਜਿਹੜਾ ਹੈ ਨਾ ਇਹ ਵੜੀਆਂ ਲਾਣੀਆਂ ਨੇ, ਵੜੀਆਂ ਲਾਣੀਆਂ ਕਰੀਏ ਵੀਡੀਓ ਸ਼ੁਰੂ। ਇਹ ਲਓ ਜੀ ਨੰਬਰ ਜਿਹੜਾ ਨਾ ਜੀ ਇੱਕ ਫਹਰ ਬਹੁ ਜਿਹੜਾ ਨਾ ਵੜੀ ਇੱਕ ਵਾਰੀ ਤਸੱਲੀ ਜਿਹੜੀ ਹੈ ਨਾ ਇਹ ਦੋਵੇਂ ਭਰਾ ਕਰਾਓ ਤੇ ਬਾਕੀ ਜਿਹੜੀ ਗੱਲਬਾਤ ਹੈ ਨਾ ਉਹ ਇਨਸ਼ਾਅੱਲਾ ਇੱਕ ਇੱਕ ਤੇ ਜਾ ਕੇ ਜਿਹੜਾ ਨਾ ਬਸ਼ੀਰ ਤੋਂ ਪੁੱਛ ਲੈਣੇ। ਲਓ ਜੀ ਇਹ ਬਸ਼ੀਰ ਦੀਆਂ ਵੜੀਆਂ ਵੀ ਚੈੱਕ ਕਰਨੀਆਂ ਨੇ ਤੇ ਮੱਝਾਂ ਜਿਹੜੀਆਂ ਨੇ ਨਾ ਇਹ ਵੀ ਚੈੱਕ ਕਰਨੀਆਂ ਨੇ, ਲੈਣੇ ਤੇ ਜਿਹੜੇ ਨੇ ਨਾ ਨਸੀਬ ਨੇ ਤੇ ਇਨਸ਼ਾਅੱਲਾ ਉਮੀਦ ਕਰਾਂਗਾ ਕਿ ਹਮੇਸ਼ਾ ਦੀ ਵੀਡੀਓ ਦੀ ਤਰ੍ਹਾਂ ਜਿਹੜਾ ਨਾ ਅੱਜ ਵਾਲੀ ਵੀਡੀਓ ਜੇ ਵੀ ਮਾਲ ਤੇ ਮੁੱਲ ਉਹ ਇਨਸ਼ਾਅੱਲਾ ਭਰਾਵਾਂ ਨੂੰ ਪਸੰਦ ਆਵੇਗਾ। ਲੋ ਜੀ ਨੰਬਰ 1 ਆ ਗਈ ਵੈੜੀ ਜਿਹੜੀ ਨੇ ਭਰਾਵਾਂ ਦੇ ਸਾਹਮਣੇ ਹਾਈਟ ਵੇਲ ਲੰਬਾ ਥਾਣ ਜਿਹੜਾ ਨਾ ਇਹ ਵੈੜੀ ਦਾ ਭਰਾਵਾਂ ਨੇ ਆਪ ਚੈੱਕ ਕਰਨੇ ਬਸ਼ੀਰ ਦੁਆ ਕੇ ਲਿਆ ਵੈੜੀ ਨੇ। ਇਨਸ਼ਾਅੱਲਾ ਪਹਿਲਾਂ ਵੈੜੀ ਹੈ, ਇਹ ਪਹਿਲਾਂ ਨੇ ਜਾਂ ਪਹਿਲਾਂ ਮੂੰਹ ਚ ਸਿੱਧੀ ਹੈ ਪਹਿਲਾਂ ਵੈੜੀ? ਠੀਕ ਹੋ ਗਿਆ ਜੀ। ਮੂੰਹ ਚ ਛੇਦ ਆਂਦੇ ਪਹਿਲਾਂ ਵੈੜੀ ਜੇ ਹਾਈਟ ਵੇਲ ਤੇ ਲੰਬਾ ਤੇ ਨਸਲ ਜਿਹੜੀ ਹੈ ਨਾ ਇਹ ਵੈੜੀ ਦੀ ਚੈੱਕ ਕਰਨੀ ਹੈ। ਬਸ਼ੀਰ ਕਿੰਨੇ ਦਿਨ ਹੋ ਗਏ ਨੇ ਵੈੜੀ ਨੂੰ ਸੋਏ ਆ? ਪਾਈਸ਼ਾਨਾ ਇਹ ਸੋਏ ਨੂੰ ਤਕਰੀਬਨ 7ਵਾਂ ਡੰਗ ਜੇ। ਠੀਕ ਹੋ ਗਿਆ ਜੀ। 7 ਡੰਗਾਂ ਦੀ ਜਿਹੜਾ ਨਾ ਇਹ ਸੂਈ ਹੈ ਵੈੜੀ ਇੱਥੇ ਲੈ ਜਾਣੀ ਹੈ ਜੀ ਵਾਪਸ ਜਿਹੜਾ ਨੇ ਇੱਕ ਵਾਰੀ ਇਹ ਪ੍ਰਿੰਟ ਜਿਹੜਾ ਨਾ ਬਲਾਲ ਨੂੰ ਚੈੱਕ ਕਰਾਉਣ ਦਾ ਮਾਸ਼ਾਅੱਲਾ ਪਾਣੀ ਚੈੱਕ ਕਰਨਾ ਦੋਰਾ ਤੇ ਮੋਟੂ-ਮੋਟ ਦੇ ਮਸ਼ਕ ਜਿਹੜੀ ਹੈ ਨਾ ਇਹ ਵੈੜੀ ਦੀ ਆਪ ਭਰਾਵਾਂ ਨੇ ਚੈੱਕ ਕਰ ਲੈਣੀ ਹੈ। ਬਸ਼ੀਰ ਬੱਚਾ ਕਿ ਮਗਰ ਹੈ? ਪਾਈਸ਼ਾਨਾ ਬੱਚਾ ਮਗਰ ਸੋ ਮਗਰ ਇਹਦੇ ਬੱਚਾ ਜੀ ਕਿੰਨਾ ਕੁ ਦੁੱਧ ਐ ਸੋੜਿਆ ਨਾ ਇਹ ਬਸ਼ੀਰ ਵੈੜੀ ਚੁਆਂਦੀ ਹੈ ਫੇ? ਪਾਈਸ਼ਾਨਾ ਦੁੱਧ ਦੱਸਾਂ ਤੋਂ ਜਿਕਨ ਵੈੜੀ ਦੇ ਲਿਬਾਸ ਹੈ ਜਾਂ ਜਿਕਨ ਵੈੜੀ ਦੀ ਨਸਲ ਹੈ ਨਾ? ਠੀਕ ਹੈ। ਵੈੜੀ ਦੇ ਮੂੰਹ ਤੇ ਦੁੱਧ ਜਚਦਾਵੇ 25 ਕਿਲੋ। ਠੀਕ ਹੋ ਗਿਆ। ਜਿਕਨ ਜਿਹੜੀ ਆਦਰ ਅਸਾਂ ਤਸੱਲੀ ਕੀਤੀ ਹੈ ਨਾ ਅਸਾਂ ਤਸੱਲੀ ਕੀਤੀ ਹੈ 20 ਕਿਲੋ। ਵੈਰੀ ਗੁੱਡ ਜੀ। ਇਹ ਜਿਹੜਾ ਕਿਸੇ ਭਰਾ ਨੂੰ ਪੂਰਾ ਕਰਾ ਲੈਣਾ, ਜਿਹੜੇ ਭਰਾ ਦੇ ਦਿਲ ਤੇ ਸਾਡੇ ਘਰ ਆ ਕੇ ਨਾ 3 ਡੰਗ ਪੂਰਾ ਕਰ ਲੈ 20 ਕਿਲੋ। ਵੈਰੀ ਗੁੱਡ ਜੀ। ਲੋ ਜੀ 20 ਕਿਲੋ ਜਿਸ ਭਰਾ ਦਾ ਦਿਲ ਕਰਦਾ ਨਾ ਆ ਕੇ ਦੁੱਧ ਦੋਵਾਂ ਟਾਈਮਾਂ ਦਾ ਜਿਹੜਾ ਹੈ ਨਾ ਇਹ ਬਚੀਰ ਦਾ ਲਾਣ ਹੈ ਕਿ ਕੋ ਭਾਵੇਂ 6 ਡੰਗ ਆ ਜਾਏ ਆ ਕੇ ਆਪਣਾ ਦੁੱਧ ਪੂਰਾ ਕਰਕੇ ਜਿਹੜਾ ਹੈ ਨਾ ਫਿਰ ਵੈੜੀ ਲੈ ਕੇ ਜਾਏ ਤਾਂ ਫਿਰ ਇੱਕ ਵਾਰੀ ਤਸੱਲੀ ਜਿਹੜੀ ਹੈ ਨਾ ਕਿ ਸਾਤਾਂ ਜਿਹੜੀਆਂ ਨੇ ਸ਼ਰਾਫਤਾਂ ਜਿਹੜੀਆਂ ਨੇ ਉਹ ਬਲਾਲ ਨੇ ਚੈੱਕ ਕਰਾ ਸਕਣੀਆਂ ਨੇ ਤੇ ਵੇਖਣੀਆਂ ਨੇ ਭਰਾਵਾਂ ਨੇ ਕੈਮਰੇ ਦੀ ਅੱਖਾਂ ਤੇ ਬੱਚਾ ਜਿਹੜਾ ਹੈ ਨਾ ਉਹ ਵੀ ਬਲਾਲ ਅੱਗੇ ਬੱਜੇ ਨਾਲ ਬੱਚਾ ਜਿਹੜਾ ਹੈ ਨਾ ਉਹ ਵੀ ਭਰਾਵਾਂ ਨੂੰ ਤਕਾ ਫੜਨ ਲੱਗੋ ਜੀ। ਬਸ਼ੀਰ ਸਾਹਿਬ ਨੰਬਰ 1 ਵੈੜੀ ਬਿਸਮਿਲਲਾ ਪੜਨ ਜੇ ਕਿਸੇ ਭਰਾ ਨੂੰ ਪਸੰਦ ਆਵੇ ਨਾ ਤੇ ਕਿੰਨੇ ਦੀ ਵੈੜੀ ਦੇ ਸਕਣੀ ਹੈ? ਪਾਈਸ਼ਾਨ ਅੱਗੇ ਵੀ ਭਰਾਵਾਂ ਨੂੰ ਪਤਾ ਵੀ ਸਾਡੇ ਮੁੱਲ ਜਾਇਜ਼ ਹੁੰਦੇ ਨੇ ਜੀ, ਬਿਲਕੁਲ। ਠੀਕ ਹੈ ਨਾ, ਜਿਹੜੇ ਭਰਾ ਨੂੰ ਵੈੜੀ ਪਸੰਦ ਆ ਗਈ
मगर ए बच्चा जेड़ा ना ए बच्चा माशाला खाना एदा भी चेक करना दोरा जिस भरा का दिल कर आके अपनी तसदी करे बाकी प्रिंट नसल जेड़ी है ना ਬੈਡੀ ਦੀ ਭਰਾਵਾਂ ਨੇ ਆਪ ਵੇਖ ਲੈਣੀ ਹੈ ਤੇ ਸਨੱਪ ਜਿਹੜਾ ਹੈ ਨਾ ਇਹ ਬੈਡੀ ਦਾ ਚੈੱਕ ਕਰ ਲੈਣਾ ਤੇ ਬੱਚਾ ਮਗਰ ਇਹਦੇ ਬੱਚਾ ਲਓ ਜੀ ਤੇ ਸਾਥਾਂ ਜਿਹੜੀਆਂ ਤੇ ਚਰਾਸਾਂ ਜਿਹੜੀਆਂ ਨੇ ਨਾ ਇਹ ਵੀ ਬੈਡੀ ਦੀਆਂ ਚੈੱਕ ਕਰਨੀਆਂ ਨੇ ਵਸੀਰ ਕਿਸੇ ਭਰਾ ਨੂੰ ਪਸੰਦ ਆਵੇ ਨਾ ਇਹ ਨੰਬਰ ਦੋ ਬੈਡੀ ਜਿਹੜੀ ਇਹ ਕਿੰਨੇ ਦੀ ਦੇ ਸਕਣੀ बिलकुल बच्चे का नाड़ू जेड़ा है ना वह भी चेक करा सकते बहुत जी को नंबर जी जी तीन नंबर जी जी दो जिस भरा न पसंद आवे 2,80,085,000 मजीद आए की कदर जेड़ा है ना जरूर हो गएगी पर इधर वेखना बिलाल जेड़ा है ना नंबर जी जी बैठी तीन माशाला जी मोनी मगर ए बच्चा जी बचीर किन्ने कु दिन हो गए बैडी ने सोए ठीक हो गया जी ए दूध लगी है ठीक हो गया जी किन्ना कु दूध इस टाइम बैडी च आंदी है अपनी तसली कर ले लिबास जेड़ा ना बशीर ने कहा कि पीता रख दी है जेड़ा लो जी बशीर किसे वैडी नंबर जेड़ी है ना जी तीन पहलन वैडी ने मोनी जेड़ा है ना मगर बच्चा जी लो जी चार जी करनी है बशीर मगर ए बच्ची जी बच्ची भी चुल स्थानी क्रास है जी बच्चे भी बुला एक बार चेक करानी है जी ते दो चवाइया कीतियां ने तीसरी चवाई जिहड़ी है ना इहदी ये करनी है दो चवाइया दा जिहड़ा बोला है ना वह बशीर ने दस लिया जिहड़ा चोया मगर इहदे बच्ची है सुवा लिया तो तीसरा प्रिंट हाइट वेल ते थण जिहड़ा है ना ये गां दा भरावा ने आप वेख लैणा ते फिर ਸਾਲਸਾ ਤੇ ਸ਼ਰਾਫਤਾਂ ਜਿਹੜੀਆਂ ਨੇ ਨਾ ਇਹ ਵੇਖ ਲੈਣੀਆਂ ਨੇ ਕੋਈ ਰਸੇ ਦੀ ਜ਼ਰੂਰਤ ਨਹੀਂ ਕੋਈ ਲੋੜ ਨਹੀਂ ਭਾਈ ਸਾਹਿਬ ਨੇ ਤਰੀਖਾਂ ਦਾ ਤਰੀਆ ਨਾਪੀ ਐਂ ਨਹੀਂ ਕਿ ਇਹ ਨਹੀਂ ਤੇ ਉਹ ਨਹੀਂ ਉਹਦਾ ਫਾਇਦਾ ਕੋਈ ਨਹੀਂ ਭਰਾ ਮਾਲ ਵੀ ਆਉਂਦੇ ਨੇ ਤੇ ਮੁੱਲ ਵੀ ਆਉਂਦੇ ਨੇ ਜੀ ਬਿਲਕੁਲ ਜੀ ਇਹ ਵਿਚੇਰ ਕਿਸੇ ਭਰਾ ਨੂੰ ਪਸੰਦ ਆਵੇ ਨਾ ਇਹ ਕਿੰਨੇ ਦੀ ਬੈਠ ਜਿਹੜਾ ਦੇ ਸਕਣੀ ਭਾਈ ਸਾਹਿਬ ਨੇ ਗਾਂ ਦਾ ਮੁੱਲ ਲਾਉਣ ਨੂੰ ਨਾ ਤੇ 2,65,000 ਵੀ ਲਾ ਲਈ ਹੈ ਨਾ ਤੇ ਸਾਡੀ ਗਾਂ ਪਹੁੰਚਾਂਦੀ ਹੈ ਜੀ ਠੀਕ ਹੈ ਨਾ ਅੱਲਾ ਜੋ ਕੰਮ ਜਿਹੜੇ ਭਰਾ ਨੇ ਘਰ ਬਣਾਉਣ ਲਈ ਜਾਂ ਗਵਾਲ ਦੇ ਬਣਾਉਣ ਲਈ ਨਾ 15-16 ਸਿਰ ਦੁੱਧ ਦੇਣਾ ਸੀ ਠੀਕ ਹੋ ਗਿਆ ਜੀ ਦੂਜੇ ਨੰਬਰ ਤੇ ਆੜ
मगर बच्ची माशाला दो बशीर गड़िया जो मुकम्मल हो गई ने अगे छे मजा जड़िया ने ना फरमैशी एंड ठीक हो गया जाओ जी खोलो जी नंबर एक जी झोटी एक बार तसदी कराए नच काली जी पूछे वाल चिट्टे ने बाकी सारी जी ना एक रंग चलिया जी झोटी ने पाशाह पहलन झोटी है पहलन है ठीक हो गया जी मुंह चुके जे मुंह च जवान है मुंह च जवान है जी माशाला जी फिर पहलन का जेड़ा थन है ना वह चेक करना है थन दूजना आला माशाला बशीर किन्ने दिन हो गए ने सोए मगर ए कटी है जी ठीक हो गया किन्ना कु दूध जी आता है मसला झोटी को 12 किलो होगा लेकिन 11 किलो की जेड़ा ना तसली होगी 1 किलो घट ताकि जिसू भी भरा आके चोवे ना दुध जेड़ा है ना ये ज्यादा हो मगर ए जेड़ा ना जी कटी है बाकी भरा झोटी की तुन्नी कोड़ी बखी ठीक है ना साल तक फिर यही होंगे ने मिलन मिलन दिहाड़ी भावे तीन बारी ठीक हो गया जी सर हड्डियां चेक करनिया ने कट दियां जेड़ा है माशाला जी लो जी बशीर किसी भरा नूं पसंद आवे ना झोटी नंबर जी है ना जी एक किन्ने की झोटी तो दे सकने चार वैडिया छे जड़िया ने ना टोटल 10 डंगर ने जेडे अज वीडियो लगने ने लो जी अगे आ गए जी नंबर जी इन्हना जी दो तकरीबन महीने तो दिहाड़े को बाहर ही हो गए ने 2-4 10 ठीक हो गया जी दूसरा जेड़ा है ना लगी है लागे ही है बच्चा किस मगर कट्टा मगर मगर ए कट्टा जी 1 महीने जेड़ा है ना ये सुई है बच्चा मगर कट्टा है किन्ना कु दूध बिच आंदी है सारी को जिस भरा का दिल करता आके अपनी तसली करे नंबर जी इन्हना जी दो जी बशीर नंबर मगर ए कटी है जी बशीर किन्ना कु दूध दस्सदा मेरे को सारी दा ठीक हो गया जी दोवां टाइमां दा 6 किलो जेड़ा ना मुकम्मल हो गई ने अगे रह गई ने जी 3 जरमैशी फरमैशी जरा नंबर 4 आ गई है बजीर
ਛੋਟੇ ਗੱਭਣ ਹੈ ਨਾ ਭਾਈ ਸਾਹਿਬ ਨਾ ਸਾਡੇ ਤਰੂ ਨਹੀਂ ਗੱਭਣ ਜੇ ਠੀਕ ਹੈ ਠੀਕ ਹੈ ਨਾ 2.5 ਕਿਲੋ ਦੁੱਧ ਦੀ ਅੱਠੀ ਪੈਰੀ ਮਾਸ਼ਾਅੱਲਾ ਜੀ ਅਸੇ ਤਿੰਨ ਮਹੀਨਿਆਂ ਦੇ ਗੱਭਣ ਹੈ 2.5 ਕਿਲੋ ਜਿਹੜਾ ਦੁੱਧ ਹੈ ਨਾ ਅੱਠੀ ਪੈਰੀ ਜਿਹੜਾ ਨਾ ਇਸ ਟਾਈਮ ਇਹਦੇ ਕੋਲ ਆਏ ਫਿੰਗ ਚੈੱਕ ਕਰਨਾ ਤੇ ਸਾਰੀ ਜਿਹੜੀ ਇਹਨਾਂ ਨਸਲ ਇਹ ਝੋਟੀ ਦੀ ਭਰਾਵਾਂ ਨੇ ਚੈੱਕ ਕਰਨੀ ਹੈ ਪੂਛਲ ਜਿਹੜਾ ਨਾ ਇਹ ਬਿਲਕੁਲ ਬਰੀਕ ਮਿਲਦੀ ਪਹਾੜੇ ਹੀ ਹੈ ਨਾ ਭਾਈ ਸਾਹਿਬ ਨਾ ਪਹਾੜੇ ਤੇ ਮਿਲਦੀ ਹੈ ਠੀਕ ਹੈ ਨਾ ਦੋਵਾਂ ਟਾਈਮਾਂ ਦਾ ਅੱਠੀ ਪੈਰੀ ਦੁੱਧ ਸੁੱਕੋ ਤਕਰੀਬਨ 1.5 ਕਿਲੋ ਹੋ ਜਾਵੇ 2 ਕਿਲੋ ਖਣਾਂ ਦੀ ਗਰੰਟੀ ਦਿਆਂਗੇ ਦੁੱਧ ਦੀ ਗਰੰਟੀ ਸਾਡੀ ਕੋ ਨਹੀਂ ਕਿਉਂ ਜਦੋਂ 3 ਕਿਲੋ ਟੁੱਟ ਜਾਣੀ ਸੁਣਾ ਦੁੱਧ ਦੀ ਗੱਲ ਕੋ ਨਹੀਂ ਰਹਿ ਜਾਣੀ ਵੈਰੀ ਗੁੱਡ ਜੇ ਥਣਾ ਦੀ ਤਸੱਲੀ ਹੋਵੇ ਜੀ ਗੱਭਣ ਦੀ ਗਰੰਟੀ ਦਿਆਂਗੇ ਸਾਡੇ ਕੋਲ ਮਾਰ ਤੇ ਖੜੇ ਤੇ ਠੀਕ ਹੈ ਨਾ ਖੜੇ ਤੇ ਆਪਣਾ ਡਾਕਟਰ ਨਾਲ ਲੈ ਆਵੇ ਝੋਟੀ ਚੈੱਕ ਕਰਵਾ ਕੇ ਲੈ ਆਵੇ ਸਿੰਘ ਚੈੱਕ ਕਰਨਾ ਝੋਟੀ ਦਾ ਜੈਨੂਅਨ ਹੈ ਨਾ ਬਾਕੀ ਭਰਾਵਿਆਂ ਦੇ ਪੈਣੇ ਝੋਟੀ ਦੀ ਨਸਲ ਜ਼ਾਤ ਝੋਨੇ ਕੋੜੀ ਤੇ ਵੱਖੀ ਵੈਰੀ ਗੁੱਡ ਜੇ ਲੋ ਜੀ ਬਸ਼ੀਰ ਨੰਬਰ 1 ਜਿਹੜੀ ਹੈ ਨਾ ਫਰਮੈਸੀ ਇਹ ਜਿਹਨਾਂ ਭਰਾ ਨੂੰ ਪਸੰਦ ਆਵੇ ਨਾ ਇਹ ਝੋਟੀ 3.5 ਮਹੀਨਿਆਂ ਦੀ ਜਿਹੜੀ ਗੱਭਣ ਹੈ ਨਸਲ ਭਰਾਵਾਂ ਨੇ ਆਪ ਚੈੱਕ ਕਰ ਲੈਣੀ ਹੈ ਸਾੜੀ ਜਿਹੜੇ ਹੈ ਨਾ ਉਹ ਬਲਾਲ ਨੇ ਵਹਾ ਸਾਡੇ ਲਈ ਕਿੰਨੇ ਦੀ ਝੋਟੀ ਦੇ ਸਕਦੇ ਭਾਈ ਜਾਨ ਮੇਰੇ ਜੀ ਝੋਟੀਆਂ ਦਾ ਮੁੱਲ ਅੱਜ ਕੱਲ੍ਹ ਪੈ ਲੱਗਦਾ 2,30,000-40,000 ਦਾ ਠੀਕ ਹੈ ਅਸਾਂ ਉਹ ਕੰਮ ਨਹੀਂ ਕਰਨਾ ਵੈਰੀ ਗੁੱਡ ਅਸਾਂ 2,30,000 ਵੀ ਨਹੀਂ ਲਾਣਾ 20,000 ਵੀ ਨਹੀਂ ਠੀਕ ਹੈ ਜਿਹੜੇ ਭਰਾ ਨੇ ਝੋਟੀ ਚਾਹੁੰਦੇ 2,05,000 ਜ਼ਿਆਦਾ ਨਹੀਂ ਹੈ ਤੇਰੇ ਤੋਂ 2,05,000 ਰੁਪਏ ਦੀ ਝੋਟੀ ਜਿਹੜੀ ਹੈ ਨਾ ਇਹ ਦੇ ਸਕਦੀ ਹੈ ਨੰਬਰ 1 ਜਿਹੜੀ ਹੈ ਨਾ ਫਰਮੈਸੀ ਲੈ ਉਹ ਅੱਗੇ ਕੋਲੋਂ ਉਹਨੇ ਨੰਬਰ ਜਿਹੜੀ ਹੈ ਨਾ ਜੀ ਦੋ ਤਕੀਰ ਹੈ ਇਹ ਕਿੰਨੇ ਜਿਹੇ ਦੀ ਝੋਟੀ ਗੱਭਣ ਹੈ ਭਾਈ ਸਾਹਿਬ 5 ਮਹੀਨੇ ਦੀ ਝੋਟੀ ਗੱਭਣ ਹੈ 5 ਕ੍ਰਾਸ ਕਰਕੇ 6 ਵਿੱਚ ਵੜੀ ਹੈ ਵੈਰੀ ਗੁੱਡ ਜੀ 5 ਕ੍ਰਾਸ ਕਰ ਗਈ ਹੈ ਤੇ 6ਵੇਂ ਜੇ ਜਿਹੜਾ ਹੈ ਨਾ ਇਹ ਝੋਟੀ ਗੱਭਣ ਕੋਈ ਆਸੂ ਧਾਰਾ ਦੀ ਭਾਈ ਸਾਹਿਬ ਕੋ ਕਿਲੋ ਅੱਧਾ ਆਸੂ ਅੱਠੀ ਪੈਰੀ ਠੀਕ ਹੈ ਨਾ ਅਸੀਂ ਥਣਾ ਦੀ ਗਰੰਟੀ ਦੇਾਂਗੇ ਵੈਰੀ ਗੁੱਡ ਜੀ ਥਣਾ ਦੀ ਤੇ 5 ਮਹੀਨਿਆਂ ਤੋਂ ਬਾਹਰ ਗੱਭਣ ਦੀ ਇਹ ਤਸੱਲੀ ਹੋਵੇਗੀ ਬਾਕੀ ਝੋਟੀ ਜਿਹੜੀ ਉਹ ਭਰਾਵਾਂ ਨੇ ਉਹ ਕਹਿੰਦੇ ਪਏ ਨੇ ਭਾਈ ਸਾਹਿਬ ਅਗਰ ਕੋਈ ਭਰਾ ਝੋਟੀ ਲੈ ਗਵੇ ਸਾਡੀ ਤਸੱਲੀ ਤਾਂ ਠੀਕ ਹੈ ਨਾਲ ਆਪਣਾ ਡਾਕਟਰ ਨਾਲ ਲੈ ਆਵੇ ਅਗਰ ਝੋਟੀ ਸਾਡੀ ਉਹਦੀ ਫਾਈਨਲ ਹੋ ਜਾਂਦੀ ਹੈ ਝੋਟੀ ਜਿਸ ਟਾਈਮ ਤਿਆਰ ਹੋਵੇ ਝੋਟੀ ਪਿਛਾਂ ਦੇਵੇ ਤੇ 1.5 ਲੱਖ ਰੁਪਈਆ ਨਫਾ ਦੇ ਕੇ ਝੋਟੀ ਪਿਛਾਂ ਲਿਆ ਵੈਰੀ ਗੁੱਡ ਜਿਹਨੇ ਵੀ ਅੱਜ ਲਵੇਗਾ 1.5 ਲੱਖ ਰੁਪਈਆ ਨਫਾ ਦੇ ਕੇ ਝੋਟੀ ਪਿਛਾਂ ਲਿਆ ਠੀਕ ਹੋ ਗਿਆ ਜੀ ਅੱਖਾਂ ਚੈੱਕ ਕਰਨੀਆਂ ਨੇ ਦੋਵੇਂ ਇੱਕੋ ਜਿਹੀਆਂ ਸਿੰਗੀ ਜਿਹੜੀ ਹੈ ਨਾ ਦੋ ਉਂਗਲਾ ਧਰਿਆ ਲੋ ਦੋ ਕੰਮ ਸਿੰਗੀ ਲੁਕ ਜਾਣਾ ਜੀ ਬਿਲਕੁਲ ਫਿਰ ਮੂੰਹ ਦੀ ਤੇ ਦੰਨਾਂ ਦੀ ਜਿਹੜਾ ਹੈ ਨਾ ਇਹ ਤਸੱਲੀ ਭਰਾਵਾਂ ਨੇ ਆਪ ਕਰ ਲੈਣੀ ਜਾਣ ਦਿਓ ਜੀਗਾ ਲੋ ਜੀ ਬਸ਼ੀਰ ਕਿੰਨੇ ਦੀ ਦੇ ਸਕਣੀ ਹੈ ਝੋਟੀ ਕਿਸੇ ਭਰਾ ਨੂੰ ਪਸੰਦ ਆਵੇ ਭਾਈ ਸਾਹਿਬ ਨੇ ਲੰਮੀ ਗੱਲ ਕੋ ਨਹੀਂ ਝੋਟੀ ਹੈ ਸਾਡੀ 3 ਲੱਖ ਦੀ ਠੀਕ ਹੈ ਹੁਣ ਵੀ ਜਿੱਕਣ ਮੁੱਲ ਪੈ ਚੱਲਦੇ ਨੇ ਜਿਹੜੇ ਭਰਾ ਨੂੰ ਝੋਟੀ ਪਸੰਦ ਆ ਗਈ ਨਾ 4 ਮਹੀਨਿਆਂ ਦੀ ਗੱਭਣ ਤੀਸਰਾ ਸੂਆ ਜਿਹੜਾ ਹੈ ਨਾ ਇਹ ਇੰਨੇ ਸੋਹਣਾ ਹੈ ਜੀ ਬਰੀਕੀਆਂ ਜਿਹੜੀਆਂ ਨੇ ਇਹ ਵੇਖ ਲੈਣੀਆਂ ਨੇ ਕਿੰਨਾ ਕੁ ਦੁੱਧ ਆ ਜਾ ਭਾਈ ਸਾਹਿਬ ਨੇ ਮਾਲਕਾਂ ਨੇ ਦੁੱਧ ਦੱਸਿਆ 6 ਕਿਲੋ ਅਸੀਂ 4 ਕਿਲੋ ਦੀ ਗਰੰਟੀ ਦੇਾਂਗੇ ਜਿਹੜੇ ਭਰਾ ਦਾ ਦਿਲ ਕਰੇ ਸਾਡੇ ਘਰ ਆ ਕੇ ਪੂਰਾ ਕਰ ਵੈਰੀ ਗੁੱਡ ਜੀ ਮਿਲਦੇ ਇੱਕ ਟਾਈਮ ਹੈ ਦੋਵੇਂ ਟਾਈਮ ਮਿਲਦੀ ਹੈ ਵੰਡਾ ਸਾੜ ਕੇ ਥੱਲੇ ਵੰਗਾ ਮਾਰਨਾ 1 ਮਿੰਟ ਪਹਿਲਾਂ ਦੁੱਧ ਲਾਓ ਠੀਕ ਹੋ ਗਿਆ ਜੀ 4 ਕਿਲੋ ਦੁੱਧ ਜਿਹੜਾ ਹੈ ਨਾ ਇਸ ਟਾਈਮ ਵੰਡਾ ਸਾੜ ਕੇ ਵੰਗਾ ਲਾ ਕੇ ਥੱਲੇ ਬਹਿ ਜਾਣਾ ਤੇ ਪਸਮ ਜੇ ਕੇ ਜਿਹੜਾ ਨਾ ਬਸ਼ੀਰ ਕਿਸੇ ਭਰਾ ਨੂੰ ਪਸੰਦ ਆਵੇ ਨਾ ਕਿੰਨੇ ਦੀ ਮਾਈ ਦੇ ਸਕਣੀ ਹੈ ਭਾਈ ਸਾਹਿਬ ਨੇ ਲੰਮੀ ਗੱਲ ਕੋ ਨਹੀਂ ਜਿਹੜੇ ਭਰਾ ਨੂੰ ਪਸੰਦ ਆ ਗਈ 1,85,000 ਦੀ ਮਾਈ ਦੇ ਜ਼ਿੰਦਾਬਾਦ ਜੀ 1,80,000-85,000 ਰੁਪਏ ਦੇ ਜਿਸ ਭਰਾ ਨੂੰ ਪਸੰਦ ਆ ਜਾਏ ਨਾ ਇਹ ਦੇ ਸਕਣੀ ਹੈ ਨੰਬਰ ਜਿਹੜੀ ਹੈ ਨਾ ਜੀ 10 ਤੇ ਅੱਜ ਦੀ ਵੀਡੀਓ ਦੀ ਆਖਰੀ ਜਿਹੜਾ ਲੋ ਜੀ ਬਸ਼ੀਰ ਇਹ ਨੰਨ 10 ਡੰਗੇ ਜੀ ਭਾਈ ਸ਼ਾਨ ਫਰਮੈਸ਼ੀ 3 ਮਜੇ ਨੇ ਅਗਰ ਜਿਹੜੇ ਭਰਾ ਦਾ ਦਿਲ ਕਰੇ ਦੋਵੇਂ ਇਕੱਠੀਆਂ ਝੋਟੀਆਂ ਲਵੇ ਨਾ ਜੀ ਬਿਲਕੁਲ ਜਿੱਥੇ ਵੀ ਜਾਣਗੇ ਨਾ ਪੂਰੇ ਪੰਜਾਬ ਦੇ ਵਿੱਚ ਅਸੀਂ ਭਾਈ ਸ਼ਾਨ ਪਹੁੰਚ ਜਾ ਰਾਜ਼ੀ ਆ ਤੇਰੇ ਤੋਂ ਜਿਹੜੀ ਨੰਬਰ 1 ਤੇ ਨੰਬਰ 2 ਇਹ ਦੋਵੇਂ ਕੋ ਭਰਾ ਇਕੱਠੀਆਂ ਲਵੇ ਨਾ ਜੋੜਾ ਬਲਾਰੇ ਕੋਈ ਅਤੇ ਜੋੜਾ ਜਿਹੜਾ ਨਾ ਝੋਟੀਆਂ ਦਾ ਸਾਈਡ ਤੋਂ ਹੋ ਕੇ ਦੋਵੇਂ ਕੈਮਰੇ ਦੇ ਵਿੱਚ ਜਿਹੜਾ ਨਾ ਦਿਆਵੜੀਆਂ ਨੇ ਇਹ ਸਾਈਡ ਤੋਂ ਹੋ ਕੇ ਜਿਹੜਾ ਨਾ ਤੇ ਦੋਵੇਂ ਵਹਾ ਸੜਨੀ ਹੈ ਜੇ ਘੁਬਰਾ ਲਵੇ ਤੇ ਵਜੀਰ ਨੇ ਕਿਹਾ ਕਿ ਜੋੜਾ ਜਿਹੜਾ ਹੈ ਨਾ ਇਹ ਪੂਰੇ ਜਿਹੜਾ ਨਾ ਪਾਕਿਸਤਾਨ ਦੇ ਵਿੱਚ ਡਿਲੀਵਰੀ ਜਿਹੜੀ ਹੈ ਨਾ ਕਿ ਮੇਰੀ ਤਰਫੋਂ ਜਨਾਬ ਫਰੀ ਹੋਵੇਗੀ ਲੋ ਜੇ ਵਜੀਰ ਤੇ ਦਸਵੇਂ ਵਹਾ ਸੜੇ ਨੇ ਦਸਾਂ ਦਾ ਮੁੱਲ ਆ ਸੜੇ ਬੁਲਾਵੇ ਕੋਈ ਅਤੇ ਰਹਿਣੀਆਂ ਚਾਰੇ ਜਿਹੜੀਆਂ ਨੇ ਨਾ ਇਹ ਬਾਹਰ ਵਹਾ ਸੜਨੀਆਂ ਨੇ ਤੇ ਬਾਕੀ ਵੀਡੀਓ ਲੱਗੇ ਖਤਮ ਕਰਨ ਲਈ ਅਮੀਰ ਕਰਨ ਦੇ ਪਸੰਦ ਆਵੇਗੀ ਲਾਈਕ ਵੀ ਕਰੋ ਤੇ ਸ਼ੇਅਰ ਵੀ ਕਰੋ ਤੇ ਇਸੇ ਵੀਡੀਓ ਦੇ ਨਾਲ ਦਿਓ ਇਜਾਜ਼ਤ ਇਨਸ਼ਾਅੱਲਾ ਅਗਲੀ ਵੀਡੀਓ ਦੇ ਨਾਲ ਫੇਰ ਹਾਜ਼ਰ ਹੋਵਾਂਗੇ ਨਰਮ ਜ਼ਿੰਦਾਬਾਦ।